ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਭੁੱਚੋ ਖੁਰਦ ਪਿੰਡ ਦੇ ਵਿੱਚ, ਜਿੱਥੇ ਇਤਿਹਾਸਕ ਸਥਾਨ ਹੈ, ਜਿੱਥੇ 10ਵੇਂ ਪਾਤਸ਼ਾਹੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਪਹੁੰਚੇ ਸੀ। ਤਾਂ ਦੱਸਿਆ ਗਿਆ ਕਿ ਜਦੋਂ ਉਹਨਾਂ ਦੇ ਘੋੜੇ ਨੂੰ ਪਿਆਸ ਲੱਗੀ ਤਾਂ ਗੁਰੂ ਸਾਹਿਬ ਨੇ ਇਸ ਇਲਾਕੇ ਦੇ ਵਿੱਚ ਇੱਕ ਥਾਂ ਦੇ ਉੱਤੇ ਬੇਰੀਆਂ ਦਾ ਝੁੰਡ ਦੇਖਿਆ, ਜਿੱਥੇ ਬੇਰੀਆਂ ਬਹੁਤ ਸਾਰੀਆਂ ਸੀ, ਤਾਂ ਉਸ ਜਗ੍ਹਾ 'ਤੇ ਛੱਪੜੀ ਵੀ ਸੀਗੀ। ਤਾਂ ਅਸੀਂ ਉਸ ਜਗ੍ਹਾ 'ਤੇ ਮੌਜੂਦ ਹੈ, ਤੁਹਾਨੂੰ ਅੱਜ ਇਤਿਹਾਸਕ ਸਥਾਨ ਦੇ ਦਰਸ਼ਨ ਕਰਾਉਣੇ। ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਜਿਹੜੇ ਇੱਥੋਂ ਦੇ ਗ੍ਰੰਥੀ ਸਿੰਘ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਕੀ ਸ਼ੁਭ ਨਾਮ ਹੈ ਤੁਹਾਡਾ ਜੀ? ਭਗਵਾਨ ਸਿੰਘ। ਭਗਵਾਨ ਸਿੰਘ ਜੀ, ਸਭ ਤੋਂ ਪਹਿਲਾਂ ਸਾਨੂੰ ਇਤਿਹਾਸ ਦੱਸੋ, ਇਹਦਾ ਇਤਿਹਾਸ ਕੀ ਹੈ ਇਸ ਜਗ੍ਹਾ ਦਾ ਜੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਗੁਰੂ ਸਰ ਬੇਰੀਆਂ ਪਾਤਸ਼ਾਹ 10ਵੀਂ ਚਰਨ ਸੋ ਪ੍ਰਾਪਤ ਇਹ ਸਥਾਨ ਆ ਜੀ, ਜਿੱਥੇ ਦੀ ਕਾਰ ਸੇਵਾ ਚੱਲ ਰਹੀ ਹੈ। ਮਾਤਾ ਦੇਸਾਂ ਦੇ ਚੱਕ ਪਿੰਡ ਤੋਂ ਮਾਤਾ ਦੇਸਾਂ ਦੇ ਘਰੋਂ ਚੱਲ ਕੇ ਇੱਥੇ ਆਏ। ਬੇਰੀਆਂ ਦਾ ਝੁੰਡ ਸੀ, ਛੋਟੀ ਜਿਹੀ ਛਪੜੀ ਸੀ, ਘੋੜੇ ਨੂੰ ਪਿਆਸ ਲੱਗੀ ਪਰ ਘੋੜੇ ਨੇ ਪਾਣੀ ਨਹੀਂ ਪੀਤਾ ਇੱਥੇ। ਅਤੇ ਕਹਿੰਦੇ ਵੀ ਇੱਥੇ ਮਸੰਦਾਂ ਦੀ ਬੂਹ ਆਉਂਦੀ ਆ, ਘੋੜੇ ਨੇ ਪਾਣੀ ਨਾ ਪੀ। ਇੱਥੋਂ ਪਾਤਸ਼ਾਹ ਜੀ ਭਾਗੂ ਨੂੰ ਚਲੇ ਗਏ, ਭਾਗੂ ਪਿੰਡ ਜਦੋਂ ਚਲੇ ਗਏ, ਇੱਥੋਂ ਬਾਬਾ ਦਿਆਲਦਾਸ ਨੇ ਸੋਚਿਆ ਵੀ ਪਾਤਸ਼ਾਹ ਜੀ ਦੀ ਸੇਵਾ ਨਹੀਂ ਹੋਈ ਕੋਈ, ਉਹਨਾਂ ਨੇ ਲੰਗਰ ਤਿਆਰ ਕੀਤਾ ਜੀ। ਉਦੋਂ ਗੱਡੇ ਹੁੰਦੇ, ਕੱਚੇ ਰਸਤੇ ਹੁੰਦੇ, ਗੱਡਿਆਂ ਵਿੱਚ ਲੰਗਰ ਲੱਦ ਕੇ ਮਗਰ ਚਲੇ ਗਏ। ਅਤੇ ਬਾਬਾ ਦਿਆਸ ਦਾ ਲੰਗਰ ਨਹੀਂ ਵਰਤਾਇਆ ਪਾਤਸ਼ਾਹ ਜੀ ਨੇ। ਉਦੋਂ ਬਾਅਦ ਹੁੰਦੇ ਹੋਏ 21 ਜੂਨ 1706 ਨੂੰ ਕਿਲ੍ਹੇ ਦੇ ਵਿੱਚ ਗਏ, ਜਿੱਥੇ ਕਾਣੇ ਦਿਓ ਦਾ ਪ੍ਰਸੰਗ ਆਉਂਦਾ ਗਾ, ਕਿਵੇਂ ਉੱਥੋਂ ਝੋਟਾ ਲਿਆਂਦਾ, ਉਹਦਾ ਉਧਾਰ ਕੀਤਾ ਕਾਣੇ ਦਿਓ ਦਾ। ਇਹ ਬੇਰੀ ਇਤਿਹਾਸਕ ਬੇਰੇ ਉਹੀ ਉਹਨਾਂ ਉਹਦੇ ਵਿੱਚ ਹੀ ਆਈ ਜਾਂਦੀ ਹੈ ਜੀ। ਜੇ ਬਾਕੀ ਝੁੰਡ ਇੱਥੋਂ ਪੱਟਿਆ ਗਿਆ ਸੀ, ਹੁਣ ਇਹਦੇ ਸਰੋਵਰ ਬਣਿਆ ਹੈ। ਇਲਾਕੇ ਦੀਆਂ ਸੰਗਤਾਂ 10ਵੀਂ ਦੇ ਦਿਹਾੜੇ 'ਤੇ ਆ ਕੇ ਇੱਥੇ ਹਾਜ਼ਰੀ ਭਰਦੀਆਂ, ਮਨੋਕਾਮਨਾ ਪੂਰੀਆਂ ਹੁੰਦੀਆਂ। ਹਾਂਜੀ, ਸਾਰੇ ਬੇਰੀ ਵਾਲੀ ਜਗ੍ਹਾ 'ਤੇ ਇੱਥੇ ਦਰਬਾਰ ਸਾਹਿਬ ਦੇ ਵਿੱਚ ਇੱਥੇ ਪਾਠ ਵੀ ਉਹਨੂੰ ਕਰਵਾਉਂਦੇ ਆ। ਪਿੰਡ ਵਿੱਚ ਅਸੀਂ ਹੋਰ ਕੋਈ ਸਾਧਨ ਨਹੀਂ, ਇਹਨੂੰ ਆਮਦਨ ਦਾ ਸਾਧਨ ਕੋਈ ਨਹੀਂ, ਸੰਗਤਾਂ ਦੇ ਸਹਿਯੋਗ ਦੇ ਨਾਲ ਹੀ। ਭਾਈ ਅਜੀਤਪਾਲ ਸਿੰਘ ਜੀ ਜਿਹੜੇ ਸਾਡੇ ਇੱਥੇ ਪ੍ਰਧਾਨ ਜੀ ਨੇ, ਬਹੁਤ ਸੁਚੱਜੇ ਢੰਗ ਨਾਲ ਸੇਵਾ ਚਲਾ ਰਹੇ ਨੇ। ਦਾਸ ਨੂੰ ਸੇਵਾ ਗ੍ਰੰਥੀ ਸਿੰਘ ਦੀ ਸੌਂਪੀ ਆ, ਅਸੀਂ ਦਿਨ ਰਾਤ ਮਿਹਨਤ ਕਰਦੇ ਹਾਂ ਤਾਂ ਕਿ ਇਹ ਕਾਰ ਸੇਵਾ ਨੇਪਰੇ ਜਾ ਚੜੀ ਸਕੇ। ਬੇਰੀਆਂ ਕਾਫੀ ਝੁੰਡ ਸੀਗਾ ਜੀ, ਇਹ ਤਾਂ ਮਤਲਬ ਗਿਣਤੀ ਤੋਂ ਬਾਹਰ ਹੈ, ਅਤੇ ਝੁੰਡ ਸੀਗਾ ਅਤੇ ਛਪੜੀ ਛੋਟੀ ਸੀਗੀ, ਪਾਣੀ ਦੇ ਪੀਤਾ ਨਹੀਂ ਘੋੜੇ ਨੇ, ਇੱਥੋਂ ਗਾਹਾਂ ਚਲੇ ਗਏ ਸੀ। ਫਿਰ ਲੰਗਰ ਤਿਆਰ ਕੀਤੇ, ਲੰਗਰ ਦੇ ਵਿੱਚ ਕਿਰਮ ਚੱਲ ਗਏ ਸੀਗੇ ਜੀ। ਫਿਰ ਉੱਥੇ ਬਾਬਾ ਦਿਆਲਦਾਸ ਨੂੰ ਅੰਮ੍ਰਿਤ ਛਕਾਇਆ ਬਾਬਾ ਗੋਦੜੀਆ ਜੀ ਨੇ, ਜਿਹੜਾ ਭਾਈ ਰੂਪ ਚੰਦ ਦੀ ਵੰਸ਼ ਦੇ ਵਿੱਚੋਂ ਸੀਗਾ। ਭਾਈ ਰੂਪੇ ਪਿੰਡ ਭਾਈ ਰੂਪ ਚੰਦ ਵੰਸ਼ ਵੱਸਦੀ ਹੈ, ਉਹਦੇ ਵੰਸ਼ ਦੇ ਵਿੱਚੋਂ ਬਾਬਾ ਗੋਦੜੀਆ 10ਵੇਂ ਪਾਤਸ਼ਾਹ ਨਾਰਨ, ਉਹਨਾਂ ਨੇ ਅੰਮ੍ਰਿਤ ਪਾਨ ਕਰਵਾਇਆ ਜੀ। ਫਿਰ ਉਹਦਾ ਫਿਰ ਲੰਗਰ, ਕਹਿੰਦੇ ਲੰਗਰ ਤਾਂ ਕਿਰਮ ਚੱਲ ਕੇ ਖਰਾਬ, ਉਹੀ ਲੰਗਰ ਵਰਤਾਇਆ ਜੀ ਪਾਤਸ਼ਾਹ ਜੀ, ਐਵੇਂ ਰਹਿਮਤ ਕੀਤੀ। ਅਤੇ ਫਿਰ ਇਸ ਮਤਲਬ ਇੱਥੇ ਗੂੰਗੇ ਅਤੇ ਬੋਲੇ ਜਿਹੜੇ ਅਰਦਾਸ ਕਰਵਾ ਲੈਂਦੇ ਨੇ, ਇਸ਼ਨਾਨ ਕਰ ਲੈਂਦੇ, ਸੁਭ ਨੂੰ ਗੂੰਗੇ ਬੋਲਣ ਲੱਗ ਜਾਂਦੇ, ਬੋਲਿਆਂ ਨੂੰ ਸੁਣਨ ਲੱਗ ਜਾਂਦਾ ਜੀ। ਹਾਂਜੀ, ਕਿੰਨੀ ਵਾਰ ਕਿਸੇ ਨੂੰ ਐਲਰਜੀ ਹੈ, ਕਿਹੜੇ ਡਾਕਟਰਾਂ ਠੀਕ ਨਹੀਂ ਹੁੰਦੇ, ਇੱਥੇ ਇਸ਼ਨਾਨ ਕਰ ਲਏ 5 ਵਾਰ ਐਲਰਜੀ ਠੀਕ ਹੋ ਜਾਂਦੀ। ਬਾਕੀ ਸੰਗਤਾਂ 10ਵੀਂ ਦੇ ਦਿਹਾੜੇ ਦੇ ਬਾਹਰੋਂ ਆਉਂਦੇ ਆ, ਇਲਾਕੇ 'ਚੋਂ ਦੂਰੋਂ ਦੂਰੋਂ ਚੱਲ ਕੇ ਆਉਂਦੇ ਆ, ਜਿਨ੍ਹਾਂ ਨੂੰ ਪਤਾ ਲੱਗਦਾ ਗਾ, ਉਹਨਾਂ ਦੀ ਭਾਵਨਾ ਪੂਰੀ ਹੁੰਦੀ, ਇੱਥੋਂ ਜੁੜਦੇ ਆ ਸਥਾਨ ਦੇ ਨਾਲ। ਹੋਰ ਪਿੰਡ ਦੇ ਵਿੱਚ ਕੋਈ ਆਮਦਨ ਨਹੀਂ, ਨਾ ਕੋਈ ਇਹਨੂੰ ਜ਼ਮੀਨ ਆ, ਅਤੇ ਸੇਵਾ ਨਾਲ ਨਾਲ ਕਰੀ ਜਾਂਦੇ ਜੀ। ਗੁਰੂ ਸਾਹਿਬ ਦੇ ਇਤਿਹਾਸ ਨਾਲ ਜੁੜੀ ਹੋਈ ਜਗ੍ਹਾ ਹੈਗੀ ਹੈ, ਮਾਨਤਾ ਬਹੁਤ ਹੈ। ਤੁਸੀਂ ਜਿਵੇਂ ਦੱਸਿਆ ਕਿ ਇੱਥੇ ਜਿਹੜੀ ਸਰੋਵਰ 'ਚ ਇਸ਼ਨਾਨ ਕਰਨ 'ਤੇ ਬਿਮਾਰੀਆਂ ਠੀਕ ਹੁੰਦੀਆਂ, ਕਿੰਨੀ ਕੁ ਸੰਗਤ ਇੱਥੇ ਆ ਚੁੱਕੀ ਹੈ, ਠੀਕ ਹੋ ਚੁੱਕੀ? ਸੰਗਤ ਬਠਿੰਡੇ ਤੋਂ ਸਾਡੇ ਕੋਲ ਐਸੇ 16-17 ਸਾਲ ਦੇ ਬੱਚੇ ਆ, ਜਾਂ ਛੋਟੇ ਬੱਚੇ ਆ ਜਿਹੜੇ ਇਸਟੇਜ ਜਾ ਕੇ ਦੱਸਦੇ ਸੀ, ਉੱਥੋਂ ਠੀਕ ਹੋਏ ਆ, ਉੱਥੋਂ ਸਾਨੂੰ ਸੁਣਨ ਲੱਗਿਆ ਗਾ, ਜਾਂ ਬੋਲੇ ਗੂੰਗੇ ਸੀ ਉਹਨਾਂ ਨੂੰ, ਮਤਲਬ ਬੋਲਣ ਲੱਗੇ ਨੇ, ਉਹ ਸਟੇਜਾਂ 'ਤੇ ਜਾ ਕੇ ਦੱਸਦੇ ਨੇ। ਇੱਥੇ ਹੋਰ ਬੱਚੇ ਬੜੇ ਠੀਕ ਹੋਏ ਨੇ, ਹਾਂ, ਚਰਮ ਰੋਗ ਬਹੁਤ ਠੀਕ ਹੁੰਦੇ ਜੀ।
ਜਿਹਨਾਂ ਲੱਤਾਂ ਸੜੀਆਂ ਪਈਆਂ ਸੀ ਉੱਤੋਂ ਖੂਨ ਵਗਦਾ ਹੁੰਦਾ ਸੀ, ਸਾਡੇ ਕੋਲ ਇਹੋ ਜਿਹੇ ਸਬੂਤ ਹੈਗੇ ਨੇ ਜਿਹੜੇ ਪਿੰਡਾਂ ਦੇ ਵਿੱਚੋਂ ਉਹ ਆ ਕੇ ਜਿਹੜੇ ਇਸ਼ਨਾਨ ਕਰਿਆ 5-12 ਜਾਂ ਘਰੇ ਜਲ ਵੀ ਲੈ ਗਏ ਇੱਥੋਂ ਬੋਤਲਾਂ 'ਚ ਪਾ ਕੇ ਘਰੇ ਇਸ਼ਨਾਨ ਕਰ ਲਿਆ, ਗਲਾਸ ਗਲਾਸ ਪਾਣੀ ਪਾ ਕੇ ਘਰੇ ਵੀ ਠੀਕ ਹੋ ਗਿਆ। ਸੰਭਾਲ ਇਸ ਤਰ੍ਹਾਂ ਕਰਦੇ, ਇਹਨੂੰ ਫਲ ਲੱਗਦਾ ਜੀ ਬੇਰੀ ਨੂੰ, ਬੇਰੀ ਦਾ ਅਸੀਂ ਫਲ ਲੱਗਦਾ ਗਾ ਬੇਰੀ ਦਾ, ਬੇਰੀ ਨੂੰ ਸਾਂਭਦੇ ਹਾਂ ਉਹਨੂੰ, ਇਹਨੂੰ ਅਸੀਂ ਕੋਈ ਸਪਰੇਅ ਵੀ ਕਰਦੇ ਹਾਂ ਜਿਹੜਾ ਕੋਈ ਉਹਦਾ, ਅਤੇ ਪਾਣੀ ਪੂਣੀ ਥੱਲੇ ਰੱਖਦੇ ਹਾਂ ਵਧੀਆ। ਹਾਂਜੀ ਬੇਰੀ 'ਤੇ ਵੀ ਆਉਂਦੇ ਸੀ, ਇਤਿਹਾਸਕ ਦੇਖਦੇ ਆ ਜੀ ਵੀ ਇਤਿਹਾਸਕ ਬੇਰੀ ਉਦੋਂ ਜੁੜੀ ਹੋਈ ਉਦੋਂ ਦੀ, ਅਤੇ ਬਾਕੀ ਗੁਰੂ ਗ੍ਰੰਥ ਸਾਹਿਬ ਜਾਂ ਪ੍ਰਕਾਸ਼ ਰਹਿੰਦਾ 24 ਘੰਟੇ, ਦੋਨੇ ਟਾਈਮ ਨਿਤਨੇਮ ਹੁੰਦਾ ਜੀ ਇੱਥੇ। ਮੇਲਾ 10ਵੀਂ ਦਾ ਦਿਹਾੜਾ ਲੱਗਦਾ, 10ਵੀਂ ਦਿਹਾੜੇ 'ਤੇ ਸੰਗਤ 10ਵੀਂ ਲੰਗਰ ਲਾਇਆ ਜਾਂਦਾ, 1 ਮਹੀਨੇ ਵਿੱਚ 2 ਲੰਗਰ ਲਾਉਣੇ, ਇੱਕ ਟ੍ਰੇਨ ਜਿਹੜੀ ਜਾਂਦੀ ਆ ਉੱਥੇ ਹਜ਼ੂਰ ਸਾਹਿਬ ਉਹਨੂੰ ਲੰਗਰ ਦਿੰਦੇ ਹਾਂ, ਇੱਕ ਅਸੀਂ 10ਵੀਂ ਦੇ ਦਿਹਾੜੇ ਦੇ ਲੰਗਰ ਲਾਉਣੇ। ਨਵੇਂ ਦਰਬਾਰ ਸਾਹਿਬ ਦੀ ਕਾਰ ਸੇਵਾ ਚੱਲ ਰਹੀ ਹੈ ਜੀ, ਸੰਗਤਾਂ ਸਹਿਯੋਗ ਕਰਦੇ ਹਾਂ, ਜਿਹਨਾਂ ਭਾਵਨਾ ਪੂਰੀ ਹੁੰਦੀ ਕੋਈ ਸੇਵਾ ਦੇ ਜਾਂਦਾ ਇੱਥੇ, ਕਿਸੇ ਨੇ ਸੀਮਿੰਟ ਦਿੱਤਾ, ਕਿਸੇ ਨੇ ਬਰਗਿਆ ਦਿੱਤਾ, ਐਂ ਸੇਵਾ ਚੱਲ ਰਹੀ ਹੈ ਜੀ। ਬਿਲਕੁਲ ਇਤਿਹਾਸਕ ਸਥਾਨ ਹੈ, ਗੱਲ ਕਰਦੇ ਹਾਂ ਤੁਸੀਂ ਇਲਾਕੇ ਦੇ ਵਸਨੀਕ ਹੋ, ਕਾਫੀ ਮਾਨਤਾ ਇਸ ਜਗ੍ਹਾ ਦੀ, ਕਿੰਨੀ ਕੁ ਸ਼ਰਧਾ ਲੋਕਾਂ ਦੀ ਹੈਗੀ, ਕਿੰਨੀ ਕੁ ਦੁਨੀਆ ਕਿੱਥੋਂ ਕਿੱਥੋਂ ਆਉਂਦੀ ਹੈ? ਬਾਹਰੋਂ ਤੋਂ ਹੀ, ਰਾਜਸਥਾਨ ਤੋਂ ਵੀ ਇੱਕ ਵਾਰੀ ਗਿਆ, ਇੱਧਰੋਂ ਬੰਦਾ ਤੁਰਿਆ ਜਾਂਦਾ ਜੀ ਰਸਤੇ 'ਚ, ਅਤੇ ਮੈਂ ਕਹਿੰਦਾ ਕਿਸੇ ਬੰਦੇ ਨੂੰ ਦੱਸ ਪਾ ਦੀ, ਕਹਿੰਦੇ ਜੀ ਇੱਥੇ ਮਤਲਬ ਵੀ ਇਸ ਤਰ੍ਹਾਂ ਕਰਕੇ ਖੁਰਕ ਵਾਲਾ ਬੰਦਾ ਆਰਾਮ ਹੁੰਦਾ, ਆ ਜਾਂਦਾ ਜੀ, ਅਤੇ ਉਹ ਉੱਥੋਂ ਹੀ ਮਤਲਬ ਵੀ ਇੱਥੇ ਅੰਦਰ ਨਹੀਂ ਆਇਆ, ਉੱਥੋਂ ਹੀ ਉਹਨੇ ਸੁੱਖ ਲਈ, ਕਹਿੰਦੇ ਮੈਂ ਇੱਥੇ 5 ਵਾਰੀ ਇਸ਼ਨਾਨ ਕਰਕੇ ਜਿਉਂ ਬੱਸਾਂ 'ਤੇ, ਆ 10ਵੀਂ 'ਤੇ, ਅਤੇ ਮਤਲਬ ਵੀ ਮੈਨੂੰ ਉਹ 'ਤੇ 5-6 ਵਾਰੀ ਆਇਆ, ਅਤੇ ਬਿਲਕੁਲ ਉਹ ਇੱਥੇ ਆਉਣ ਤੋਂ ਬਗੈਰ ਹੀ ਠੀਕ ਹੋਊਗਾ। ਹਾਂਜੀ ਹਾਂਜੀ, ਇੱਕ ਤੁੰਗਾਲੀ ਦਾ ਮੁੰਡਾ ਜੀ ਸੌਣੀ 'ਚ ਲੱਗਿਆ ਸਾਡੇ ਨਾਲ ਹੀ ਇਕੱਠੇ, ਮੈਂ ਕਿਵੇਂ ਸਰਵਿਸ ਕਰਦੇ ਸੀ, ਉਹਦਾ ਪੂਰਾ ਪਿੰਡਾ ਫਿੱਟਿਆ ਹੋਇਆ ਸੀ, ਅਤੇ ਇੱਥੋਂ ਉਹਨੂੰ ਪਿੰਡਾਂ ਤੋਂ ਡੇੜੇ ਲਾਉਣ ਤੋਂ ਸੰਗਦਾ ਸੀ ਉਹ, ਕਹਿੰਦੇ ਮੈਂ ਇੱਥੇ ਨਾ ਲੋਕਲ ਬੁਰਾ ਮਨੂਗਾ ਲੱਗਣਾ ਜਾਂ ਇਹ ਜਮਾਤ ਬੜਾ ਬੁਰਾ ਹਾਲ ਹੈ ਇਹਦਾ, ਅਤੇ ਮਤਲਬ ਵੀ ਬੜਾ ਬੁਰਾ ਹਾਲ, ਕਿਤੇ ਲੋਟ ਹੀ ਨਹੀਂ ਆਉਣਾ। ਉਹ ਕਹਿੰਦਾ ਮੈਨੂੰ ਮਾਂ 'ਚ ਪਤਾ ਲੱਗਿਆ, ਕਹਿੰਦੇ ਵੀ ਇਸ ਤਰ੍ਹਾਂ ਕਰਕੇ ਮੈਂ ਉੱਥੋਂ ਬੋਤਲ 'ਚ ਪਾਣੀ ਪਾ ਕੇ ਲੈ ਗਿਆ, ਘਰੇ 5-6 ਵਾਰੀ ਨਹਾਤਾ ਉਹ, ਨਹਾਉਣਾ ਬਿਲਕੁਲ ਠੀਕ ਹੈ ਜੀ, ਬਹੁਤ ਚਿਰ ਲਾਇਆ, ਕਿਤੇ ਡਾਕਟਰ ਤੋਂ ਠੀਕ ਨਹੀਂ ਹੋਇਆ ਸੀ, ਅੱਜ ਕੱਲ੍ਹ ਬਿਲਕੁਲ ਠੀਕ ਹੈ, ਤੰਦਰੁਸਤੀ ਹੈ, ਯਾਨੀ ਪੂਰੀ ਮਾਨਤਾ ਹੈਗੀ ਹੈ ਇੱਥੇ ਲੋਕਾਂ ਦੀ ਸ਼ਰਧਾ ਦੇ ਹਿਸਾਬ ਨਾਲ, ਉਹਨਾਂ ਨੂੰ ਫਲ ਵੀ ਮਿਲਦਾ। ਤੁਹਾਡਾ ਕੀ ਮੰਨਣਾ ਜੀ, ਇਤਿਹਾਸਕ ਸਥਾਨ ਹੈਗਾ, ਅਸੀਂ ਇੱਥੇ ਗੁਰੂ ਸਰਵੇਰੀ ਹਾਂ ਗੁਰਦੁਆਰਾ ਸਾਹਿਬ 'ਚ, ਜਿੱਥੇ 10ਵੀਂ ਪਾਤਸ਼ਾਹ ਪਹੁੰਚੇ ਸੀ, ਕਿੱਥੋਂ ਕਿੱਥੋਂ ਸੰਗਤ ਆਉਂਦੀ ਹੈ, ਕਿੰਨੀ ਸ਼ਰਧਾ ਹੈ? ਪਹਿਲਾਂ ਤਾਂ ਫਤਿਹ ਬੁਲਾਉਣਾ ਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਫਤਿਹ। ਮੈਂ ਅਮਰਜੀਤ ਸਿੰਘ, ਪਿੰਡ ਭੁੱਚੋ ਖੁਰਦ, ਅਸੀਂ ਭਾਗਾ ਵਾਲੇ ਹਾਂ, ਕਿ ਸਾਡੇ ਪਿੰਡ ਦੇ ਵਿੱਚ ਮਹਾਨ ਉਹ ਕਿਹਨੇ ਜਾਤ ਪਾਤ ਖਤਮ ਕਰਕੇ ਕਿਰਤੀਆਂ ਦਾ, ਮਜ਼ਦੂਰਾਂ ਦਾ, ਕਿਸਾਨਾਂ ਦਾ ਰਾਜ ਸਥਾਪਿਤ ਕੀਤਾ। ਅਸੀਂ ਭਾਗਾ ਵਾਲੇ ਹਾਂ ਕਿ ਜਿਹਨੇ ਜ਼ਾਲਮਾਂ ਦੇ ਖਿਲਾਫ ਟੱਕਰ ਲੈ ਕੇ ਸਾਰੇ ਦਾ ਸਾਰਾ ਪਰਿਵਾਰ ਵਾਰ ਕੇ ਅਤੇ ਸਾਡੇ ਪਿੰਡ ਦੇ ਵਿੱਚ ਚਰਨਾਂ ਪਾਏ ਆ। ਸਾਨੂੰ ਬਹੁਤ ਖੁਸ਼ੀ ਹੁੰਦੀ ਆ ਕਿ ਜਦੋਂ ਇਸ ਜਗ੍ਹਾ 'ਤੇ ਆਉਂਦੇ ਹਾਂ, ਜਗ੍ਹਾ ਨੂੰ ਦੇਖ ਕੇ ਮਾਣ ਮਹਿਸੂਸ ਕਰਦੇ ਹਾਂ ਕਿ ਜਿਹੜੇ ਨੇ ਸਾਰਾ ਪਰਿਵਾਰ ਸਾਰੀ ਕੌਮ ਦੀ ਖਾਤਰ ਵਾਰ ਤਾ, ਅੱਜ ਅਸੀਂ ਉਸ ਜਗ੍ਹਾ 'ਤੇ ਆਏ ਹਾਂ। ਅੱਜ ਸਾਨੂੰ ਲੋੜ ਹੈ ਕਿ ਇਸ ਜਗ੍ਹਾ ਤੋਂ ਅਸੀਂ ਸੇਧ ਲੈ ਕੇ, ਕਿ ਜਿਵੇਂ ਹਾਕਮਾਂ ਦੇ ਖਿਲਾਫ ਉਦੋਂ ਦੇ ਮਸੰਦਾਂ ਦੇ ਖਿਲਾਫ ਗੁਰੂ ਗੋਬਿੰਦ ਸਿੰਘ ਨੇ ਲੜਾਈ ਲੜੀ ਸੀ, ਅੱਜ ਵੀ ਉਹੀ ਮਸੰਦ ਕਾਬਜਾ, ਅੱਜ ਵੀ ਜਾਤਾਂ ਪਾਤਾਂ, ਅੱਜ ਵੀ ਧਰਮਾਂ ਦੇ ਨਾਂ 'ਤੇ ਗੁਰਦੁਆਰੇ ਬਣੇ ਪਏ ਆ। ਪਰ ਜਦੋਂ ਅਸੀਂ ਗੁਰੂ ਘਰ ਆਉਂਦੇ ਹਾਂ, ਇੱਥੇ ਆ ਕੇ ਸਾਨੂੰ ਇਹ ਸਿੱਖਣਾ ਚਾਹੀਦਾ ਕਿ ਗੁਰੂ ਨੇ ਸਭ ਨੂੰ ਏਕ ਰੱਖਿਆ ਸੀਗਾ। ਏਕ ਦਾ ਮਤਲਬ ਇਹ ਨਹੀਂ ਕਿ ਰਾਜੇ 'ਤੇ ਸਾਰੇ ਉਹ ਕਿਰਤ ਕਰਨ ਵਾਲੇ, ਜਿਨ੍ਹਾਂ ਦੀ ਕਿਰਤ 'ਤੇ ਅੱਜ ਵੀ ਲੋਕ ਵਿਹਲੜੇ ਪਾਉਂਦੇ ਆ। ਸਾਡੇ ਪਿੰਡ ਦੇ ਵਿੱਚ ਗੁਰੂ ਗੋਬਿੰਦ ਸਿੰਘ ਇੱਥੇ ਹੋ ਕੇ ਉਦੋਂ ਬਾਅਦ ਭਾਗੂ ਗਿਆ ਸੀਗਾ। ਅਸੀਂ ਮਾਣ ਮਹਿਸੂਸ ਕਰਦੇ ਹਾਂ ਕਿ ਭੁੱਚੋ ਖੁਰਦ ਦੇ ਵਿੱਚ ਗੁਰੂ ਆਏ, ਅਤੇ ਗੁਰੂ ਨੇ ਆ ਕੇ ਸਾਡੇ ਪਿੰਡ ਦੇ ਵਿੱਚ ਚਰਨ ਪਾਏ। ਅਸੀਂ ਜਦੋਂ ਵੀ ਆਉਂਦੇ ਹਾਂ, ਅਸੀਂ ਅਹਿਸਾਸ ਕਰਦੇ ਹਾਂ ਕਿ ਗੁਰੂ ਤੇਰੇ ਜਿੰਨੀ ਤਾਂ ਨਹੀਂ ਕੁਰਬਾਨੀ ਕਰ ਸਕਦੇ, ਪਰ ਤੇਰੇ ਚਲਾਏ ਹੋਏ ਰਾਹ 'ਤੇ ਅਸੀਂ ਚੱਲ ਕੇ ਕਿਰਤ ਕਰਨ ਵਾਲਿਆਂ ਦੀ ਰਾਖੀ ਕਰੀਏ, ਅਤੇ ਕਿਰਤ ਦੀ ਹੁੰਦੀ ਲੁੱਟ ਦੇ ਖਿਲਾਫ ਜਾਵਰਾਂ ਦੇ ਨਾਲ ਟੱਕਰ ਲਵਾਂਗੇ, ਜਿਵੇਂ ਤੁਸੀਂ ਲੈਤੀ ਸੀ ਲੋਕਾਂ ਦੀ। ਇਹ ਵੀ ਦੱਸੋ, ਇੱਥੇ ਦੱਸਿਆ ਗਿਆ ਜਿਹੜਾ ਸਰੋਵਰ ਹੈ, ਇੱਥੇ ਬਿਮਾਰੀਆਂ ਠੀਕ ਹੁੰਦੀਆਂ ਬੱਚਿਆਂ ਦੀ, ਕਿੰਨੀ ਕਮਾਨ? ਦੇਖੋ ਜੀ, ਇਹ ਇਹਨਾਂ ਨੇ ਦੱਸਤਾ, ਇਹਨਾਂ ਦੀ ਸੀਗੀ
ਪਰ ਅਸੀਂ ਗੁਰੂ ਗੋਬਿੰਦ ਸਿੰਘ ਨੂੰ ਜਿਹੜੇ ਢਾਲ 'ਤੇ ਹੈ, ਜਿਹਨੇ ਜਾਤ ਪਾਤ ਧਰਮ ਅੰਧ ਵਿਸ਼ਵਾਸ ਖਤਮ ਕੀਤਾ ਵੇ, ਉਹਦੇ ਬਾਰੇ ਮੈਂ ਕੋਈ ਕਮੈਂਟ ਨਹੀਂ ਕਰਦਾ। ਜੋ ਠੀਕ ਹੈ ਇਹਨਾਂ ਨੂੰ ਸ਼ਰਧਾ, ਹਾਂ ਸਾਡੀ ਸ਼ਰਧਾ ਜ਼ਰੂਰ ਹੈ, ਕਿਉਂਕਿ ਗੁਰੂ ਗੋਬਿੰਦ ਸਿੰਘ ਲਈ ਜਿਹਨੇ ਸਾਰਾ ਪਰਿਵਾਰ ਵਾਰਿਆ ਉਹਦੇ ਲਈ ਸਾਡੀ ਆਟੋਮੈਟਿਕ ਸ਼ਰਧਾ ਕਿ ਜਿਹਨੇ ਜਾਤ ਪਾਤ ਤੋੜੀ ਹੋਈ ਸਾਰੇ ਬੰਧਨ ਤੋੜ ਕੇ ਸਾਨੂੰ ਇੱਕ ਸਿੱਖ ਧਰਮ ਦੇ ਵਿੱਚ ਪਰੋਇਆ ਕਿ ਕੀ ਤਾਂ ਕਦੇ ਵੀ ਇਹਦੇ ਵਿੱਚ ਜਾਤ ਪਾਤ ਦਾ ਥਾਂ ਹੀ ਹੈ ਨਹੀਂ, ਊਚ ਨੀਚ ਦਾ। ਮੇਲਾ ਜੀ ਦਸਵੀਂ ਨੂੰ ਲੱਗਦਾ ਅਤੇ ਉਹ ਦਸਵੀਂ ਨੂੰ ਲੋਕ ਆਉਂਦੇ ਆ, ਪਰ ਸਾਨੂੰ ਇਸ ਗੱਲ ਦਾ ਮਾਣ ਹੈ ਕਿ ਜਿਹਨੇ ਸਾਰਾ ਪਰਿਵਾਰ ਕੌਮ ਦੀ ਖਾਤਰ ਵਾਰਿਆ ਉਹ ਸਾਡੇ ਭੁੱਚੋ ਖੁਰਦ ਦੇ ਵਿੱਚ ਆਏ ਆ। ਅਸੀਂ ਜਦੋਂ ਵੀ ਆਉਂਦੇ ਹਾਂ ਇਹੀ ਅਰਦਾਸ ਕਰਦੇ ਹਾਂ ਕਿ ਹੇ ਬਾਜਾਂ ਵਾਲਿਆ, ਜਿਵੇਂ ਤੂੰ ਲੋਕਾਂ ਦੀ ਖਾਤਰ ਪਰਿਵਾਰ ਵਾਰਿਆ, ਅਸੀਂ ਵੀ ਤੇਰੇ ਰਾਹ 'ਤੇ ਚੱਲ ਕੇ ਲੋਕਾਂ ਦੀ ਖਾਤਰ ਕੁਛ ਕਰ ਸਕੀਏ। ਜੀ ਬਿਲਕੁਲ, ਇਹ ਇਤਿਹਾਸਿਕ ਸਥਾਨ ਹੈ ਗੁਰੂਸਰ ਬੇਰੀਆਂ ਭੁੱਚੋ ਖੁਰਦ ਇਲਾਕੇ ਦਾ, ਜਿੱਥੇ ਦਸਵੀਂ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਪਹੁੰਚੇ ਸੀ, ਤਾਂ ਇੱਥੇ ਬੇਰੀ ਅੱਜ ਵੀ ਉਹ ਮੌਜੂਦ ਹੈ ਜਿਸ ਬੇਰੀ ਦੇ ਬਾਗ ਹੁੰਦੇ ਸੀ, ਉਹ ਅੱਜ ਵੀ ਇੱਥੇ ਇੱਕ ਬੇਰੀ ਹੈ, ਸਰੋਵਰ ਵੀ ਹੈਗਾ, ਅਤੇ ਇਤਿਹਾਸ ਦੇ ਵਿੱਚ ਕਾਫੀ ਵੱਡੀ ਮਾਨਤਾ ਇਹਦੀ, ਦੂਰੋਂ ਦੂਰੋਂ ਸੰਗਤ ਪਹੁੰਚਦੀ ਹੈ, ਅਤੇ ਜਿਹੜੇ ਪ੍ਰਬੰਧਕ ਆ ਉਹ ਕਹਿੰਦੇ ਕਿ ਇਹ ਸਰੋਵਰ ਦੇ ਵਿੱਚ ਨਹਾਉਣ ਨਾਲ ਕਈ ਬਿਮਾਰੀਆਂ ਠੀਕ ਹੁੰਦੀਆਂ, ਅਤੇ ਇਸੇ ਸ਼ਰਧਾ ਨੂੰ ਲੈ ਕੇ ਲੋਕ ਹਰ ਵਾਰ ਇੱਥੇ ਦਸਵੀਂ ਦੇ ਪਹੁੰਚਦੇ, ਮੇਲਾ ਲੱਗਦਾ, ਅਤੇ ਦੂਰੋਂ ਦੂਰੋਂ ਜਿਹੜੀ ਸੰਗਤ ਇੱਥੇ ਪਹੁੰਚਦੀ ਹੈ ਅਤੇ ਕਿਤੇ ਨਾ ਕਿਤੇ ਗੁਰੂ ਸਾਹਿਬ ਦਾ ਆਸ਼ੀਰਵਾਦ ਲੈਂਦੀ ਹੈ, ਅਤੇ ਤਾਂ ਕਿ ਹਰ ਦੁੱਖਾਂ ਅਤੇ ਕਸ਼ਟਾਂ ਤੋਂ ਉਹਨਾਂ ਦਾ ਨਿਪਟਾਰਾ ਹੋਵੇ। ਕੈਮਰਾਮੈਨ ਗੁਰਵਿੰਦਰ ਦੇ ਨਾਲ ਅਮਿਤ ਸ਼ਰਮਾ, ਡੇਲੀ ਪੋਸਟ ਪੰਜਾਬੀ, ਭੁੱਚੋ ਖੁਰਦ, ਬਠਿੰਡਾ। 4 ਲੱਖ ਤੋਂ ਵੀ ਘੱਟ ਖਰਚੇ ਜੇਕਰ ਤੁਸੀਂ ਜਾਣਾ ਚਾਹੁੰਦੇ ਹੋ ਕੈਨੇਡਾ ਜਾਂ UK, ਆਇਲਸ ਨਾਲ ਜਾਂ ਬਿਨਾਂ ਆਇਲਸ ਤੋਂ, ਇੱਕ ਵਾਰ ਫਲਾਈਰਾਈਟ ਵੀਜ਼ਾ ਕੰਸਲਟੈਂਟ ਦੇ ਲੁਧਿਆਣਾ ਆਫਿਸ ਜਾਂ ਚੰਡੀਗੜ੍ਹ ਆਫਿਸ ਆ ਕੇ ਮਿਲੋ, ਜਾਂ ਸਾਨੂੰ ਕਾਲ ਕਰੋ 98।